ਸਦਾਨ ਰਸਦ ਬਜ਼ਾਰਾਂ ਵਿਕਸੀ ਸਦਾਨ ਰੌਣਕ ਸ਼ਹਿਰਾਂ ਸਦਾਨ ਮੋਜ ਜਵਾਨੀ ਵਾਲੀ ਸਦਾਨ ਨਦਾਂ ਲਹਿਰਾ ਨਾ ਤਾਂ ਹਮੇਸ਼ਾ ਬਾਜ਼ਾਰ ਵਿੱਚ ਸੌਦਾ ਵਿਕਦਾ ਰਹੇਗਾ ਤੇ ਨਾ ਹੀ ਹਮੇਸ਼ਾ ਸ਼ਹਿਰਾਂ ਵਿੱਚ ਰੌਣਕ ਰਹੇਗੀ ਨਾ ਜਵਾਨੀ ਵਾਲੇ ਐਸ਼ ਹਮੇਸ਼ਾ ਰਹਿੰਦੇ ਨੇ ਤੇ ਨਾ ਹੀ ਨਦੀ ਦੀਆਂ ਲਹਿਰਾ ਹਮੇਸ਼ਾ ਰਹਿਣ ਗਿਆ ਸਦਾਨ ਲਾਟ ਚਰਾਗਾ ਵਾਲੀ ਸਦਾ ਨਸੂਜ਼ ਪਤੰਗਾ ਸਦਾ ਉਡਾਰਾਂ ਨਾਲ ਕਤਾਰਾਂ ਰਹਿਸਨ ਕਦ ਕਲੰਗਾ ਨਾ ਤਾਂ ਹਮੇਸ਼ਾ ਚਰਾਗਾ ਦੀ ਲਾਟ ਬਲਦੀ ਰਹਦੀ ਏ ਨਾ ਹੀ ਹਮੇਸ਼ਾ ਪਤੰਗੇ ਸੜਦੇ ਰਹਿੰਦੇ ਨੇ ਤੇ ਨਾ ਹੀ ਹਮੇਸ਼ਾ ਉਂਝਾਂ ਕਤਾਰਾਂ ਬਣਾ ਕੇ ਉਡਦੀਆਂ ਰਹਿੰਦੀਆਂ ਨੇ ਸਦਾ ਨਹੀਂ ਹੱਥ ਮਹਿੰਦੀ ਰਤੇ ਸਦਾ ਨ ਛਿੰਕਣ ਵੰਗਾ ਸਦਾ ਨ ਛੋਪੇ ਪਾ ਮੁਹੰਮਦ ਰਲ ਮਲ ਸਦਾਨ ਛੂਪੇ ਪਾ ਮੁਹੰਮਦ ਰਲ ਮਿਲ ਬਹਿਣ ਸੰਗਾ ਨਾ ਅਲਹਿਣ ਮੁਟਿਆਰਾਂ ਦੇ ਹੱਥ ਹਮੇਸ਼ਾ ਮਹਿੰਦੀ ਨਾਲ ਰੰਗੇ ਰਹਿਣ ਨਾ ਹੀ ਸਦਾ ਉਹਨਾਂ ਦੀਆਂ ਵੰਗਾ ਛਣਕਣ ਗਿਆ ਨਾ ਉਹ ਹਮੇਸ਼ਾ ਮੁਕਾਬਲੇ ਤੇ ਸੁੱਤਰ ਕਤਣ ਗਿਆ ਤੇ ਨਾ ਹੀ ਹਮੇਸ਼ਾ ਰਲ ਮਿਲ ਕੇ ਬਹਿਣ ਗਿਆ ਹੁਸਨ ਮਹਿਮਾਨ ਨਹੀਂ ਘਰਬਾਰੀ ਕੀ ਉਸ ਦਾ ਫਰਮਾਣਾ ਰਾਤੀ ਲੱਥਾ ਆਨ ਸਤੋਈ ਫਜਰੀ ਕੂਚ ਬੁਲਾਣਾ ਹੁਸਨ ਘਰ ਵਾਲਾ ਨਹੀਂ ਸਗੂ ਮਹਿਮਾਨ ਹੈ ਜਿਹੜਾ ਰਾਤ ਨੂੰ ਆਇਆ ਕਿ ਸੋ ਗਿਆ ਤੇ ਫਿਰ ਸਵੇਰੇ ਫਿਰ ਆਪਣੇ ਘਰ ਨੂੰ ਟੁਰ ਪਿਆ ਮਤਲਬ ਆਰਜ਼ੀ ਮਹਿਮਾਨ ਹੈ ਸੰਗ ਦੇ ਸਾਥੀ ਲੱਦੀ ਜਾਂਦੇ ਅਸਾਂ ਵੀ ਸਾਥ ਲਦਾਣਾ ਹੱਥ ਨਾ ਆਵੇ ਫੇਰ ਮੁਹੰਮਦ ਜਾਂ ਇਹ ਵਕਤ ਵਿਹਾਣਾ ਨਾਲ ਦੇ ਸਾਥੀ ਇਸ ਦੁਨੀਆ ਤੋਂ ਜਾ ਰਹੇ ਨੇ ਤੇ ਅਸੀਂ ਵੀ ਵਕਤ گزار ਕੇ ਚਲੇ ਜਾਣਾ ਹੈ ਮੀਆਂ ਮੁਹੰਮਦ ਬਖਸ਼ਾ ਗੁਜ਼ਰੀਆ ਵੇਲਾ ਦੁਬਾਰਾ ਹੱਥ ਨਹੀਂ ਆਉਂਦਾ ਸਦਾ ਨਹੀਂ ਮੁਰਗਾਇਆਂ ਬਹਿਣਾ ਸਦਾ ਨਹੀਂ ਸਿਰ ਪਾਣੀ ਸਦਾ ਨ ਸਈਆਂ ਸੈਸ ਗੁਦਾਵਣ ਸਦਾ ਨ ਸੁਰਕੀ ਲਾਣੀ ਮੁਰਗਾਬੀਆਂ ਸਦਾ ਇੱਥੇ ਨਹੀਂ ਬਹਿ ਰਹਿਣਾ ਤੇ ਨਾ ਹੀ ਸਦਾ ਪਾਣੀ ਸਿਰੋਂ ਲੰਘਣਾ ਹੈ ਸਹੇਲੀਆਂ ਹਮੇਸ਼ਾ ਸਿਰ ਨਹੀਂ ਗੁਦਵਾਣਾ ਤੇ ਨਾ ਹੀ ਉਹਨਾਂ ਸਦਾ ਸੁਰਖੀ ਲਾਉਣੀ ਹੈ ਲਖਵਾਰ ਬਹਾਰ ਹੁਸਨ ਦੀ ਖਾਕੋ ਵਿੱਚ ਸਮਾਣੀ ਲਾਪਰੀਤ ਮੁਹੰਮਦ ਜਿਸ ਥੇ ਜਗ ਵਿੱਚ ਰਹੇ ਕਹਾਣੀ ਹੁਸਨ ਦੀਆਂ ਭਾਵੇਂ ਲਖ ਬਹਾਰਾਂ ਨੇ ਪਰ ਅੰਤ ਹੁਸਨ ਨੇ ਮਿੱਟੀ ਵਿੱਚ ਰੋਲ ਜਾਣਾ ਹੈ ਇਸ ਲਈ ਮੁਹੰਮਦ ਬਖਸ਼ਾ ਇਸ ਮੁਹੱਬਤ ਐਸੀ ਮੁਹੱਬਤ ਕਰਕੇ ਦੁਨੀਆ ਵਿੱਚ ਕਹਾਣੀ ਬਾਕੀ ਰਹਿ ਜਾਵੇ ਮਗਰ ਸ਼ਿਕਾਰੀ ਕਰੇ ਤਿਆਰੀ ਬਾੜ ਚਰੇਂਦਿਆ ਹਿਰਣਾ ਜੋ ਚੜਿਆ ਉਸ ਢਹਿਣਾ ਉੜਕ ਜੋ ਜੰਮਿਆ ਉਸ ਮਰਣਾ शिकारी बड़ी तैयारी ਦੇ ਨਾਲ ਬਾਹਰ ਵਿੱਚ ਚਰਦੇ ਹਿਰਨ ਦਾ ਪਿੱਛਾ ਕਰ ਰਿਹਾ ਹੈ ਜਿਹੜਾ ਵੀ ਉੱਚਾ ਚੜਿਆ ਹੈ ਉਸਨੇ ਡਿੱਗਣਾ ਹੈ ਜੋ ਵੀ ਪੈਦਾ ਹੋਇਆ ਹੈ ਉਸ ਮਰਣਾ ਹੈ ਕੁੱਲ ਨਫਸਨ ਜ਼ਾਇਕਤੁਲ ਮੌਤ ਕੁੱਲ ਮਨ ਲਈ ਆਪਨ ਲੂਏ ਲੂਏ ਭਰਲੇ ਕੁੜੀਏ ਜੇ ਤੁੱਧ ਭਾਂਡਾ ਭਰਣਾ ਸ਼ਾਮ ਪਈ ਬਿਨ ਸ਼ਾਮ ਮੁਹੰਮਦ ਘਰ ਜਾਂਦੀ ਨੇ ਡਰਣਾ ਕੁੜੀਏ ਤੂੰ ਲੂਏ ਲੂਏ ਆਪਣੇ ਭਾਂਡੇ ਵਿੱਚ ਪਾਣੀ ਭਰ ਕੇ ਘਰ ਜਾ ਸ਼ਾਮ ਪੈ ਗਈ ਤਾਂ ਤੈਨੂੰ ਘਰ ਜਾਂਦੀ ਨੂੰ ਡਰ ਲੱਗੇਗਾ